ਕੈਨੇਡਾ ਦੇ 11-17 ਹਾਈਵੇ ਤੇ ਵੀ ਟਰੱਕ ਚਲਾਉਣਾ ਬਹੁਤ ਔਖਾ ਹੈ। ਠੰਡ ਇਹ ਰਾਹ ਤਾਂ ਜ਼ਿਆਦਾਤਰ ਬੰਦ ਹੀ ਰਹਿੰਦਾ ਹੈ। ਅਸੀਂ ਜਾ ਰਹੇ ਹਾਂ ਅੱਜ ਰਜਾਈਨਾ ਤੋਂ ਮੌਂਟਰੀਅਲ। ਪਹਿਲਾਂ ਦੇਖ ਲਓ ਕੱਲ ਲੌਂਗ ਲੈਕ ਕੋਲ ਇਹ ਰਾਹ ਬੰਦ ਹੋ ਗਿਆ ਸੀ। ਅਸੀਂ ਤੇ ਹਿਸਾਬ ਕਿਤਾਬ ਜਿਹਾ ਲਾ ਕੇ ਉੱਥੀ ਮੌਜ ਨਾਲ ਸੌਂ ਗਏ ਸੀ। ਬਟ ਜਦੋਂ ਅਗਲੇ ਦਿਨ ਉੱਠ ਕੇ ਦੇਖਿਆ ਅਸੀਂ ਉੱਥੇ ਦੇ ਉੱਥੇ ਟਰੱਕਾਂ ਦੀਆਂ ਦੇਖੋ ਲਾਈਨਾਂ ਲੱਗੀਆਂ ਹੋਈਆਂ। ਟੈਂਪਰੇਚਰ ਹੈਗਾ -15 ਡਿਗਰੀ। ਪਹਿਲਾਂ ਮੈਂ ਟਰੱਕ ਦੇ ਵਿੱਚ ਚਾਹ ਬਣਾਈ, ਚਾਹ ਪੀ ਕੇ ਫਿਰ 12 ਵਜੇ ਜਾ ਕੇ ਰਾਹ ਖੁੱਲਿਆ। ਖੁਸ਼ੀ ਦੇਖੋ ਮੁੰਡੇ ਦੀ, ਦੇਖੋ ਟਰੱਕਾਂ ਦੀਆਂ ਡਾਰਾਂ ਜਾ ਰਹੀਆਂ ਨੇ। ਸਾਰੇ ਟਰੱਕ 50-60 ਦੀ ਸਪੀਡ ਤੇ ਜਾ ਰਹੇ ਨੇ। ਫਿਰ ਮੈਂ ਆਹ ਵਾਲੇ ਰੈਸਟ ਏਰੀਏ ਤੇ ਰੋਕ ਕੇ ਸ਼ੀਸ਼ੇ ਸਾਫ਼ ਕੀਤੇ ਤੇ ਉੱਥੋਂ ਨਿਕਲ ਕੇ ਫਿਰ ਮੈਂ ਆ ਗਿਆ ਕਾਪੂਸ ਕਾਸਿੰਗ। ਇੱਥੇ ਫੇਰ ਜਾਮ ਲੱਗਿਆ ਹੋਇਆ। ਫਿਰ ਮੈਂ ਉੱਤਰ ਕੇ ਦੇਖਣ ਗਿਆ ਵੀ ਕੀ ਚੱਕਰ ਆ। ਬਟ ਬਾਹਰ ਤੇ ਮਿੱਤਰੋ ਠੰਡ ਹੀ ਬਹੁਤ ਆ। ਮੈਂ ਤਾਂ ਫੇਰ ਅੰਦਰ ਆ ਗਿਆ। ਸਾਨੂੰ ਉੱਥੇ ਖੜਿਆਂ ਨੂੰ ਦੇਖ ਲਓ ਹਨੇਰਾ ਹੋ ਗਿਆ। ਫਿਰ ਜਾ ਕੇ ਰਾਹ ਖੁੱਲਿਆ। ਹੁਣ ਠੰਡ ਆਹੀ ਕੁਛ ਰਹਿਣਾ। ਪਤਾ ਨਹੀਂ ਹਜੇ ਅਸੀਂ ਕਿੰਨੇ ਕੁ ਹੋਰ ਰੁਕਦੇ ਜਾਣਾ। ਬਾਕੀ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।